ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਸੁਣਾਵਾਂਗੇ ਬ੍ਰਹਮਾਂਡ ਦੀਆਂ ਕੁਝ ਖਤਰਨਾਕ ਆਵਾਜ਼ਾਂ ਨੂੰ। ਤੇ ਦੋਸਤੋ, ਮੇਰਾ ਨਾਮ ਜਤਿੰਦਰ ਸਿੰਘ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤਾਂ ਤੁਹਾਨੂੰ ਸਭ ਤੋਂ ਪਹਿਲਾਂ ਦੱਸਦੇ ਹਾਂ, ਇਹਨਾਂ ਆਵਾਜ਼ਾਂ ਨੂੰ ਵਿਗਿਆਨਕਾਂ ਨੇ ਸਿਗਨਲ ਤੋਂ ਸਾਊਂਡ ਵਿੱਚ ਕਨਵਰਟ ਕਰਕੇ ਸਾਨੂੰ ਸੁਣਾਇਆ ਹੈ। ਜੇਕਰ ਤੁਸੀਂ ਸਾਡੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇੰਟਰਸਟਿੰਗ ਵੀਡੀਓ ਨੂੰ। ਸਭ ਤੋਂ ਪਹਿਲਾਂ ਸੁਣੋ ਪਲਸਰ ਦੀ ਆਵਾਜ਼। ਪਲਸਰ ਨਿਊਟਰੋ ਸਟਾਰ ਦੇ ਵਿੱਚ ਫਿਊਲ ਖਤਮ ਹੋਣ ਤੋਂ ਬਣਦੇ ਹਨ। ਹੁਣ ਸੁਣੋ ਬ੍ਰਹਮਾਂਡ ਵਿੱਚ ਦੋ ਸ਼ਕਤੀਸ਼ਾਲੀ ਆਬਜੈਕਟ ਦੇ ਕੋਲਾਈਡ ਹੋਣ ਦੀ ਆਵਾਜ਼, ਮਤਲਬ ਦੋ ਬਲੈਕ ਹੋਲ ਦੇ ਕੋਲਾਈਡ ਹੋਣ ਦੀ ਆਵਾਜ਼। ਸੋਲਰ ਸਿਸਟਮ ਦੇ ਬਾਹਰ ਇੰਟਰਸਟੈਲਰ ਦੀ ਆਵਾਜ਼, ਜੋ ਕਿ ਵੋਜਰ 1 ਨੇ ਰਿਕਾਰਡ ਕੀਤਾ ਸੀ। ਹੁਣ ਸੁਣੋ ਮੰਗਲ ਦੇ ਦੋ ਉਪਗ੍ਰਹਿਾਂ ਦੀ ਆਵਾਜ਼, ਫੋਬੋਸ ਅਤੇ ਡੇਮੋਸ ਦੀ ਆਵਾਜ਼। ਹੁਣ ਸੁਣੋ ਮਾਰਸ ਕੁਇਕ ਦੀ ਆਵਾਜ਼, ਮਤਲਬ ਜਿਸ ਤਰ੍ਹਾਂ ਧਰਤੀ ਦੇ ਭੂਚਾਲ ਹੁੰਦੇ ਹਨ ਤਾਂ ਉਹਨਾਂ ਨੂੰ ਅਰਥਕੁਇਕ ਕਿਹਾ ਜਾਂਦਾ ਹੈ, ਅਤੇ ਇਸ ਤਰ੍ਹਾਂ ਹੀ ਮਾਰਸ ਤੇ ਜਿਵੇਂ ਭੂਚਾਲ ਆਉਂਦੇ ਹਨ ਤਾਂ ਉਹਨਾਂ ਨੂੰ ਮਾਰਸ ਕੁਇਕ ਕਿਹਾ ਜਾਂਦਾ ਹੈ। ਹੁਣ ਸੁਣੋ ਓਰੀਅਨ ਨੈਬੂਲਾ ਦੀ ਆਵਾਜ਼। ਅਤੇ ਹੁਣ ਸੁਣੋ ਕੈਟਸ ਆਈ ਨੈਬੂਲਾ ਦੀ ਆਵਾਜ਼। ਆਖਰੀ ਵਿੱਚ ਤੁਹਾਨੂੰ ਸਾਊਂਡ ਸੁਣਾਉਂਦੇ ਹਾਂ ਬ੍ਰਹਮਾਂਡ ਦੇ ਸਭ ਤੋਂ ਖਤਰਨਾਕ ਆਬਜੈਕਟ, ਮਤਲਬ ਬਲੈਕ ਹੋਲ ਦੀ ਆਵਾਜ਼। ਤਾਂ ਦੋਸਤੋ, ਅੱਜ ਦੀ ਵੀਡੀਓ ਲਈ ਇੰਨਾ ਹੀ। ਜੇਕਰ ਤੁਹਾਨੂੰ ਇਸ ਤਰ੍ਹਾਂ ਦੀ ਵੀਡੀਓ ਹੋਰ ਚਾਹੀਦੀਆਂ ਹਨ ਤਾਂ ਆਪਾਂ ਮੇਕ ਸ਼ੋਰ ਕਰਾਂਗੇ ਇਸ ਤਰ੍ਹਾਂ ਦਾ ਕੰਟੈਂਟ ਹੋਰ ਲਾਈਏ। ਤਾਂ ਅੱਜ ਦੀ ਵੀਡੀਓ ਲਈ ਇੰਨਾ ਹੀ। ਮਿਲਦੇ ਆਪਾਂ ਅਗਲੀ ਕਿਸੇ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।